कमेडी का नहीं, एक होर चीज़ है, राजनीतिक होर चीज़ है। एक कमेडी तो ठीक है, आप मानते पॉपुलर है, पर एक शराबी होने के नाते मैनू नहीं लगता भी यह पंजाब नूं कर पाऊगा। कांग्रेस पार्टी ने पुटका साहब की सहुं खा के साडे नाल धोखा किया, नौकरियां कीतियां। जिहड़े बंदे ने 24 घंटे शराबा पीनिया, शराबा दीआं रेलियां करनियां माता नूं, उह कित्थे करदे। शराब ते इक होर चीज़ है, कमेडी करनी एक होर चीज़ है। हुण वोट जिन्नी पाउणी आ जी अकाली दल नूं पाउणी आ, कुछ नहीं होई। भगवंत मान दे बस की गल नहीं, जदों नूं मतलब कोई गल होया करो उदों ही शराब पी के पै जाया करूगा। मैनू नहीं लगता भी यह मतलब बहुता वह है। जिन्नी सहूलतां दित्तियां, सुख सहूलतां सारियां श्रोमणी अकाली दल वालों सानूं दित्तियां गईआं ने जी, सानूं इस करके उन्हां ते माण है। अज के टाइम भगवंत मान कल दरबार साहब मत्था टेकन गए, उन्होंने मैं लगता 25 to 30 जने गनमैन सके। ये कहते थे भी लोगों तो उन्होंने तो खतरा गा, जिड़े मान लो लीडर वो लोगों को खतरा जिन्होंने लुटिया पंजाब को। फिर हम इन्होंने समझ आ रहा भी ये कदों लुट के लै गए, पता ही नहीं लगन दिता इन्होंने भी। जिहड़ा कहिंदे सरकार सुखबीर सिंह बादल ने कहा कि मजाक च भी कहता सी पानी च बसां चलावांगे, ते पानी च बसां चलातियां सी जी। 20 फरवरी नूं विधान सभा चोणां होणियां ने, ते चोणां नूं लै के लोकां वल्लों उम्मीदवारां नूं घेरिया जा रिहा। उन्हां दा कहना है कि असीं विकास दे आधार ते वोट देवांगे, जिस दे वल्लों विकास कीता जावेगा उसे ही उम्मीदवार नूं वोट दित्ती जावेगी। मौजूदा लोगों वालों कहा जा रहा है कि गलिया नालियां च पानी भर जाता है, जिस नाल सानू बहुत सारिया समस्यावां दा सामना करना पैंदा है। उत्थे ही लोगों वालों कहा जा रहा है कि वह श्रोमणी अकाली दल नूं पहल दे आधार ते वोट पाउणगे। कमेडी करनी एक होर चीज़ है, राजनीति एक होर चीज़ है। एक कमेडी तो ठीक है, आप मानते पॉपुलर है, पर एक शराबी होने के नाते मैनू नहीं लगता भी यह पंजाब नूं कर पाऊगा। क्योंकि जेडे बंदे ने 24 घंटे शराबा पीनिया, शराबा दीआं रेलियां करनियां माता नूं, उह कित्थे करदे। शराब ते इक होर चीज़ है, कमेडी करनी एक होर चीज़ है। जे पंजाब नूं चलाउणा बहुत वड्डी जिम्मेवारी है, एक घर नूं चलाउणा बहुत औखा होया पिआ। ये तो एक्चुअली घर नहीं चल रहा, ते मतलब पंजाब चलाउणा बहुत वड्डी गल है। मैनू नहीं लगता भी यह मतलब बहुत ही वधिया गल है। जिवें हुण आपणे जिहड़ा बॉर्डर है, चारे पासे पंजाब दे विच बॉर्डर है जिहड़ा ਫੈਲਿਆ ਹੋਇਆ ਪੰਜਾਬ ਦੇ ਰਾਹੀਂ, ਉਹਦੇ ਲਈ ਵੀ ਮੁੱਖ ਮੰਤਰੀ ਕੋਈ ਚੋਣਵਾਂ ਤਾਂ ਹੋਣਾ ਚਾਹੀਦਾ ਮਤਲਬ ਨਾ ਕਿ। ਬਿਲਕੁਲ, ਆਪਾਂ ਨੂੰ ਸਟਰੋਂਗ ਅਤੇ ਨਿਡਰ ਬੰਦਾ ਚਾਹੀਦਾ, ਅਤੇ ਇਸ ਕਰਕੇ ਭਗਵੰਤ ਮਾਨ ਦੇ ਤਾਂ ਬੱਸ ਦੀ ਗੱਲ ਨਹੀਂ, ਜਦੋਂ ਉਹਨੂੰ ਮਤਲਬ ਕੋਈ ਗੱਲ ਹੋਇਆ ਕਰੋ ਉਦੋਂ ਹੀ ਸ਼ਰਾਬ ਪੀ ਕੇ ਪੈ ਜਾ ਕਰੂਗਾ। ਅਤੇ ਮੈਨੂੰ ਨਹੀਂ ਲੱਗਦਾ ਵੀ ਇਹ ਮਤਲਬ ਬਹੁਤਾ ਉਹ ਹੈ। ਅੱਜ ਅੱਗੇ ਕੰਮ ਨਹੀਂ ਕਰਿਆ ਜੀ, ਕੋਈ ਵੀ ਜਵਾਕ ਨਹੀਂ ਸਾਡੇ 12-12, 14-14 ਪੜ੍ਹੇ, ਉਹ ਫਿਰਦੇ ਨੇ ਵੀ ਰੁਜ਼ਗਾਰੀ ਨਾ, ਉਹ ਦਿਹਾੜੀ ਕਰ ਸਕਦੇ ਨੇ ਅੱਗੇ। ਹੁਣ ਬਾਅਦ ਹੀ ਸਾਡੇ ਨਾਲ ਕਰੀ ਤੀ ਇਹਨਾਂ ਨੇ, ਕਾਂਗਰਸ ਨੇ, ਕੋਈ ਸਾਡੇ ਹਜੇ ਕੋਈ ਵਾਅਦਾ ਨਹੀਂ ਇਹਨੇ ਸਾਡਾ ਪੂਰਾ ਕਰਿਆ। ਜਵਾਕ ਨੇ ਸਾਡੇ ਉਂਝ ਕਿ ਤੁਰੇ ਫਿਰਦੇ ਨੇ, ਅਤੇ ਜਿਹੜੀਆਂ ਕੋਈ ਹੋਰ ਤੀਆਂ ਜਿਵੇਂ ਹੁਣ ਮੰਨ ਕੇ ਚਲੋ ਸਾਡੇ ਆ ਲਾਏ ਸੀਗੇ ਬਿਜਲੀ ਦੇ ਬਿੱਲ, ਪਹਿਲਾਂ ਤਾਂ ਕਹਿੰਦੇ ਵੀ ਉਹ ਮਾਫ਼ ਨੇਗੇ ਬਿੱਲ, ਉਂਝ ਜੋ ਕਿ ਤੌਰ 'ਤੇ 5-5 ਹਜ਼ਾਰ ਰੁਪਈਆ, 10-10 ਅਸੀਂ ਕਿਵੇਂ ਭਰਾਂਗੇ ਗਰੀਬ ਬੰਦੇ। ਹੁਣ ਵੋਟ ਜਿੰਨੀ ਪਾਉਣੀ ਆ ਅਸੀਂ ਅਕਾਲੀ ਦਲ ਨੂੰ ਪਾਉਣੀ ਆ, ਕੁਛ ਵੀ ਹੋ ਜੀ। ਅਕਾਲੀ ਦਲ ਦਾ ਜੀ ਸਾਡਾ ਆਪਣਾ ਹੀ ਹੈ ਕੰਮ ਤਾਂ ਜੀ, ਇਸ ਨੂੰ ਪਾਉਣੀ ਆ। ਇਸ ਨੇ ਇਹਦੇ ਨਾਲ ਹੀ ਕਣਕ ਵੰਡੇ ਵੰਡਾਈ ਆ ਅਸੀਂ, ਜਾਣੇ ਜਿੰਨਾ ਸਾਡਾ ਵਿਹੜਾ ਗਾ ਪੱਕੀ ਵੀਹੀ ਦਾ, ਇਹਦੇ ਕਿੰਨੀ ਹੈ। ਅੱਗੇ ਹੁਣ ਕਾਂਗਰਸ ਪਾਰਟੀ ਨੇ ਪੁਟਕਾ ਸਾਹਿਬ ਦੀ ਸਹੁੰ ਖਾ ਕੇ ਸਾਡੇ ਨਾਲ ਧੋਖਾ ਕੀਤਾ, ਨੌਕਰੀਆਂ ਕੀਤੀਆਂ, ਕੋਈ ਕੁਛ ਨਹੀਂ ਕਰਿਆ, ਡੱਕਾ ਨਹੀਂ ਕਰਿਆ। ਜੋ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਜੀ, ਆਟਾ ਦਾਲ ਸਕੀਮ, ਹੋਰ ਜਿੰਨੀਆਂ ਸਹੂਲਤਾਂ ਦਿੱਤੀਆਂ, ਸੁੱਖ ਸਹੂਲਤਾਂ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਦਿੱਤੀਆਂ ਗਈਆਂ ਨੇ ਜੀ, ਸਾਨੂੰ ਇਸ ਕਰਕੇ ਉਹਨਾਂ 'ਤੇ ਮਾਣ ਹੈ ਜੀ। ਇਸ ਕਰਕੇ ਤੁਸੀਂ ਅਕਾਲੀ ਦਲ ਨੂੰ ਵੋਟ ਪਾਓ? ਹਾਂਜੀ, ਇਸ ਕਰਕੇ ਅਕਾਲੀ ਦਲ ਨੂੰ ਵੋਟ ਪਾਓ। ਕਾਂਗਰਸ ਨੇ ਨਹੀਂ ਕੁਛ ਨਹੀਂ ਕੀਤਾ ਜੀ, ਵਾਅਦੇ ਕਰਕੇ ਕੋਈ ਨਿਭਾਇਆ ਹੀ ਨਹੀਂ ਜੀ। ਫਿਲਹਾਲ ਤਾਂ ਜੀ ਵੀ ਮਤਲਬ ਅਸੀਂ ਸੋਚ ਰਹੇ ਹਾਂਗੇ ਵੀ ਕਿਹੜੀ ਸਰਕਾਰ ਦੇ, ਕਿਉਂਕਿ ਜਿੱਥੋਂ ਤੱਕ ਹਜੇ ਤੱਕ ਲੱਗ ਰਿਹਾ ਹੈਗਾ ਤਾਂ ਜਿਵੇਂ ਅਕਾਲੀ ਦਲ ਹੈਗਾ ਵੀ ਇਹ ਚਲੋ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਆ, ਗਲਤੀਆਂ ਬਹੁਤ ਕੀਤੀਆਂ ਨੇ ਉਹਨਾਂ ਨੇ, ਚਲੋ ਇਹਦੀ ਵੀ ਕੋਈ ਅੱਕ ਨਹੀਂ, ਪਰ ਐਂ ਵੀ ਡਿਵੈਲਪਮੈਂਟ ਵੀ ਕੀਤੀ ਆ, ਖੈਰ ਇਹੋ ਜਿਹੀ ਗੱਲ ਨਹੀਂ, ਸੜਕਾਂ ਬਣਵਾਈਆਂ, ਗਲੀਆਂ ਨਾਲੀਆਂ ਪੱਕੀਆਂ ਕਰਾਈਆਂ, ਹੋਰ ਬਹੁਤ ਕੁਛ ਜਿਹੜੇ ਪੰਜਾਬ ਦੇ ਕੰਮ ਹੋਣ ਵਾਲੇ ਸੀਗੇ। ਜਿੱਥੋਂ ਤੱਕ ਦੂਜੀਆਂ ਪਾਰਟੀਆਂ ਦੀ ਗੱਲ ਕਰੀ ਜਾਵੇ, ਜਿਵੇਂ ਹੁਣ ਮੰਨ ਲਓ ਆਮ ਆਦਮੀ ਪਾਰਟੀ ਆ, ਇਹਨਾਂ ਦੇ ਜਿਹੜੇ ਵਿਧਾਇਕ ਨੇ ਚਲੋ 20 ਜਿੱਤੇ ਸੀ, 11-12 ਉਹ ਗੱਲ ਅਲੱਗ ਹੈਗੀ, ਪਰ ਇਹ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹ ਕਹਿੰਦੇ ਸੀ ਗਰੀਬਾਂ ਦੇ ਹੱਕਾਂ ਲਈ ਲੜਦੇ ਹਾਂਗੇ ਜਾਂ ਉਹ ਕਰਦੇ ਹਾਂਗੇ। ਜਿਹੜੇ ਇਹਨਾਂ ਦੇ MLA ਨੇ ਗੇ ਜਦੋਂ ਲੋਕਡਾਊਨ ਲੱਗਿਆ ਗਾ, ਲੋਕਾਂ ਦੇ ਕੰਮ ਕਾਰ ਖੜ ਗਏ, ਲੋਕ ਤਾਂ ਗੱਡੀਆਂ ਵੇਚ ਰਹੇ ਸੀ, ਇਹਨਾਂ ਨੇ 40-40 ਲੱਖ ਦੀਆਂ ਗੱਡੀਆਂ ਨਵੀਆਂ ਲੈ ਲਈਆਂ। ਸੋ ਇਹਨਾਂ ਨੂੰ ਦੇਣਾ ਚਾਹੀਦਾ ਜਵਾਬ ਵੀ ਕਿੱਥੋਂ ਚਲੋ ਉਹ ਆਇਆ ਗਾ। ਹਾਲਾਂਕਿ ਜਿਵੇਂ ਪਹਿਲਾਂ ਕਹਿੰਦੇ ਸੀ ਸਿਕਿਉਰਿਟੀ ਨਹੀਂ ਲਵਾਂਗੇ, ਉਹ ਨਹੀਂ ਲਵਾਂਗੇ, ਅੱਜ ਦੇ ਟਾਈਮ ਭਗਵੰਤ ਮਾਨ ਕੱਲ੍ਹ ਦਰਬਾਰ ਸਾਹਿਬ ਮੱਥਾ ਟੇਕਣ ਗਏ, ਉਹਨਾਂ ਨਾਲ ਮੈਨੂੰ ਲੱਗਦਾ 25-30 ਜਣੇ ਗਨਮੈਨ ਸੀਗੇ।
ਇਹ ਕਹਿੰਦੇ ਸੀਗੇ ਵੀ ਲੋਕਾਂ ਨੂੰ ਤਾਂ ਉਹਨਾਂ ਤੋਂ ਖਤਰਾ ਹੈਗਾ ਜਿਹੜੇ ਮੰਨ ਲਓ ਲੀਡਰਾਂ ਨੂੰ ਉਹ ਲੋਕਾਂ ਤੋਂ ਖਤਰਾ ਜਿਹਨਾਂ ਨੇ ਲੁੱਟਿਆ ਪੰਜਾਬ ਨੂੰ ਫਿਰ ਹੁਣ ਇਹਨਾਂ ਨੇ ਸਮਝ ਆ ਰਿਹਾ ਵੀ ਇਹ ਕਦੋਂ ਲੁੱਟ ਕੇ ਲੈ ਗਏ ਪਤਾ ਹੀ ਲੱਗਣ ਦਿੱਤਾ ਇਹਨਾਂ ਨੇ ਵੀ ਸੋ ਇਹੀ ਹੈ ਜੀ ਵੀ ਇਹੀ ਸੋਚ ਰਹੇ ਹਾਂਗੇ ਵੀ ਮੰਨ ਲਓ ਜਿੱਥੋਂ ਤੱਕ ਅੱਜ ਦੇ ਹਾਲਾਤ ਦੇਖ ਕੇ ਲੱਗ ਰਿਹਾ ਕੈਪਟਨ ਸਾਹਿਬ ਨੇ 4.5 ਸਾਲ ਕੁਛ ਕੀਤਾ ਉਦੋਂ ਚੰਨੀ ਆ ਕੇ ਡਰਾਮੇ ਕਰਕੇ ਤੁਰ ਗਿਆ ਵੀ ਅਕਾਲੀ ਦਲ ਦੀ ਸਰਕਾਰ ਠੀਕ ਆ ਪੰਜਾਬ ਵਾਸਤੇ ਜਿਹੜੀ ਹੁਣ ਗੱਲ ਕਰਦੇ ਨੇ ਇੱਕ ਵੀ ਕਰਜ਼ੇ ਦੀ ਦੇਖੋ ਕਰਜ਼ਾ ਵੀ ਉਹਦੇ ਚੜ੍ਹਦਾ ਜਿਹੜਾ ਬੰਦਾ ਕੰਮ ਕਰਦਾ ਹੁਣ ਜਿਵੇਂ ਆਪਾਂ ਉਸ ਸਵਾਲ ਦੀ ਗੱਲ ਕਰੀਏ ਮੁਕੇਸ਼ ਅੰਬਾਨੀ ਦੀ ਗੱਲ ਕਰੀਏ ਤਾਂ ਜੇ ਉਹ ਉਹਨਾਂ ਕੋਲ ਪੈਸਾ ਜ਼ਿਆਦਾ ਤਾਂ ਉਹਨਾਂ ਦੇ ਕਰਜ਼ਾ ਹੀ ਬਹੁਤ ਜ਼ਿਆਦਾ ਆ ਸੋ ਇਹ ਗੱਲ ਆ ਜੀ ਵੀ ਅਕਾਲੀ ਦਲ ਨੂੰ ਹੀ ਹਜੇ ਤੱਕ ਤਾਂ ਮੰਨ ਲਓ ਸੋਚ ਰਹੇਗੇ ਚਲੋ ਕੁਛ ਗਲਤੀਆਂ ਹੋ ਜਾਂਦੀਆਂ ਨੇਗੀਆਂ ਸਰਕਾਰਾਂ ਚਲਾਉਣੀਆਂ ਕਿਹੜੀਆਂ ਸੌਖੀਆਂ ਨੇਗੀਆਂ ਪਰ ਉਹ ਇੱਕ ਗੱਲ ਹੋਰ ਮੈਨੂੰ ਵਧੀਆ ਲੱਗਦੀ ਅਕਾਲੀ ਦਲ ਦੀ ਵੀ ਉਹ ਡਰਾਮੇ ਨਹੀਂ ਕਰਦੇ ਨਾ ਉਹ ਆਪ ਫਾਰਮ ਭਰਾਉਂਦੇ ਨੇ ਨਾ ਉਹ ਕੋਈ ਕਾਰਡ ਉਹ ਕਰਾਉਂਦੇ ਨੇਗੇ ਸੋ ਇਹ ਚੀਜ਼ ਵਧੀਆ ਵੀ ਜਮਾਨ ਦੀ ਗੱਲ ਹੋਣੀ ਚਾਹੀਦੀ ਹੈਗੀ ਇਹ ਲੋਕਾਂ ਨੂੰ ਹੁਣ ਜਿਵੇਂ ਕੇਜਰੀਵਾਲ ਕਹਿੰਦਾ ਵੀ ਫਾਰਮ ਭਰੀ ਜਾਂਦੇ ਨੇਗੇ ਇੱਕ ਪਾਸੇ ਦਾ ਕਹਿੰਦਾ ਵੀ ਸਾਰੀਆਂ ਔਰਤਾਂ ਨੂੰ ਦੇਵਾਂਗੇ ਅਸੀਂ 1000 ਰੁਪਈਆ ਦੂਜੇ ਪਾਸੇ ਫਿਰ ਫਾਰਮ ਭਰਾਈ ਜਾਂਦੇ ਹੋ ਸੋ ਇਹ ਡਰਾਮੇ ਬੰਦ ਕਰਕੇ ਇੱਕ ਵਧੀਆ ਸੋਚ ਲੈ ਕੇ ਆਉਣੀ ਚਾਹੀਦੀ ਹੈਗੀ ਫਿਰ ਤਰੱਕੀ ਮਿਲ ਸਕਦੀ ਆਪਾਂ ਨੂੰ ਦੇਖੋ ਤੁਸੀਂ ਕਿਹਾ ਕਿ ਤੁਸੀਂ ਬਾਹਰ ਬੈਠੇ ਅੱਗੇ ਸੇਕ ਰਹੇ ਹੋ ਵਿਹਲੇ ਬਿਠਾ ਛੱਡਿਆ ਸਰਕਾਰਾਂ ਨੇ ਜੀ ਕਰੋਨਾ ਦੀ ਆੜ 'ਚ ਵਿਹਲਾ ਬਿਠਾ ਛੱਡਿਆ ਗਿਆ ਜੀ ਬਾਕੀ ਸਰਕਾਰਾਂ ਰਹਿੰਦੇ ਹੁੰਦੀ ਸਰਕਾਰਾਂ ਆਪਦੇ ਢਿੱਡੀ ਭਰੀ ਜਾਂਦੀਆਂ ਨੇ ਜੀ ਹੋਰ ਤਾਂ ਕਿਸੇ ਨੂੰ ਖਾਣ ਦਾ ਮੌਕਾ ਮਿਲਦਾ ਨੀਗਾ ਜੀ ਲੋਕਾਂ ਦੀ ਜੇਬ 'ਚ ਜਿਹੜਾ ਕੁਛ ਮਾੜਾ ਮੋਟਾ ਗਰੀਬ 100-200 ਦਿਹਾੜੀ ਕਰਕੇ 500 ਰੁਪਏ ਦਿਹਾੜੀ ਪੈ ਜਾਂਦੀ ਦੁਕਾਨਦਾਰ ਨੂੰ 1000 ਪੈ ਜਾਂਦੀ ਉਹ ਜੇਬਾਂ 'ਚ ਕਢਾ ਰਹੇ ਨੇ ਕਰੋਨਾ ਦਾ ਟੈਸਟ ਕਰਾ ਲਓ ਜੀ ਕੋਈ ਆਹ ਬਿਮਾਰੀ ਆ ਗਈ ਜੀ ਕੋਈ ਆਹ ਬੀਮਾ ਕਰਾ ਲਓ ਜੀ ਮਤਲਬ ਕਿ ਬਹੁਤ ਔਖੇ ਹੋਏ ਪਏ ਸਰਕਾਰਾਂ ਤੋਂ ਇਸ ਤੋਂ ਵਧੀਆ ਤਾਂ ਪਿਛਲੇ 10 ਸਾਲ ਸਾਨੂੰ ਆਪਾਂ 5 ਸਾਲਾਂ ਤੋਂ ਪਹਿਲਾਂ 10 ਸਾਲ ਅਕਾਲੀਆਂ ਨੇ ਸਾਨੂੰ ਬਹੁਤ ਵਧੀਆ ਜੀ ਲਾਹੇਵੰਦ ਦੇਖੋ ਜੀ ਕਿੱਡੇ ਕਿੱਡੇ ਪੋਲ ਬਣਾਤੇ ਸੜਕਾਂ ਬਣਾਤੀਆਂ ਜੀ ਟੋਲ ਟੈਕਸ ਲਾ ਤੇ ਵਧੀਆ ਮਤਲਬ ਕਿ ਪੂਰਾ ਰੋਜ਼ਗਾਰ ਦਿੱਤਾ ਨਿਚਲੇ ਲੈਵਲ ਤੋਂ ਲੈ ਕੇ ਵੀ ਕੰਮ ਹੁੰਦਾ ਸੀ ਜੀ ਕਚਹਿਰੀਆਂ ਭਰੀਆਂ ਰਹਿੰਦੀਆਂ ਸੀਗੀਆਂ ਹੁਣ 1.5 ਸਾਲ ਹੋ ਗਏ ਸਾਡੇ ਇੱਥੇ ਮਾਣਯੋਗ ਕੋਰਟ 'ਚ ਮੈਂ ਕੋਈ ਜਾਂਦਾ ਨੀਗਾ ਜੀ ਕਚਹਿਰੀਆਂ ਨਹੀਂ ਹੁੰਦੀਆਂ ਜੀ ਕਚਹਿਰੀਆਂ 'ਚ ਕੰਮ ਹੀ ਨਹੀਂ ਹੈਗਾ ਜੀ ਕਰੋਨਾ ਦੀ ਆੜ 'ਚ ਪੂਰਾ ਬੇੜਾ ਬਿਠਾਇਆ ਹੋਇਆ ਜੀ ਅਕਾਲੀ ਸਾਡੇ ਪੰਜਾਬ 'ਚ ਸਾਰਿਆਂ ਨਾਲੋਂ ਵਧੀਆ ਸੀ ਕੋਈ ਕਹਿੰਦਾ ਸੀ ਕਿ ਐਂ ਕਰ ਜਵਾਨ ਦਾ ਮੁੱਲ ਸੀ ਉਹਨਾਂ ਦਾ ਜੀ ਜਿਹੜਾ ਕਹਿੰਦਾ ਸਰਕਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਮਜ਼ਾਕ 'ਚ ਵੀ ਕਹਿਤਾ ਸੀ ਪਾਣੀ 'ਚ ਬੱਸਾਂ ਚਲਾਵਾਂਗੇ ਤੇ ਪਾਣੀ 'ਚ ਬੱਸਾਂ ਚਲਾਤੀਆਂ ਸੀ ਜੀ ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਮਤਲਬ ਕਿ ਬਹੁਤ ਵਧੀਆ ਪੰਜਾਬ ਅੱਗੇ ਤਰੱਕੀ ਦੀ ਰਾਹ ਜਾ ਰਿਹਾ ਸੀਗਾ ਤੇ ਉਹਨਾਂ ਦੀ ਭਾਈ ਜ਼ਿੰਦਗੀ ਸੀਗੀ ਬੀਜੇਪੀ ਨਾਲ ਦੋਨਾਂ ਦਾ ਵਧੀਆ ਮਤਲਬ ਕਿ ਇੱਕ ਨੋਹ ਮਾਂ ਦਾ ਰਿਸ਼ਤਾ ਸੀਗਾ ਜੀ ਚਲੋ ਕੁਛ ਕਾਰਨ ਹੋ ਜਾਂਦੇ ਆ ਜੀ ਖੇਤੀਬਾੜੀ ਦੇ ਕਾਨੂੰਨ ਕਰਕੇ ਅੱਡ ਅੱਡ ਹੋ ਗਏ ਮੁੜ ਕੇ ਅਸੀਂ ਨਾ ਹੁਣ ਜੀ ਆਉਣ ਵਾਲੀ ਸਰਕਾਰ ਦੇ ਵਿੱਚ ਅਕਾਲੀ ਤੇ ਬੀਜੇਪੀ ਨੂੰ ਇਕੱਠਾ ਦੇਖਣਾ ਚਾਹੁੰਦੇ ਹਾਂ ਕਿ ਬਹੁਤ ਵਧੀਆ ਤਰੱਕੀ ਦੀ ਲਈ ਤੇ ਪੰਜਾਬ ਫੇਰ ਅੱਗੇ ਜਾਵੇ ਜੀ ਅਸੀਂ ਆਮ ਕਾਂਗਰਸ ਵੀ ਆਈ ਹੈ ਤੇ ਦੂਜੀ ਅਕਾਲੀ ਵੀ ਆਏ ਨੇ ਸਾਨੂੰ ਇਹ ਸਰਕਾਰ ਚਾਹੀਦੀ ਹੈ ਕੇਂਦਰੀ ਵਾਲਾ ਕਿਉਂ ਇਹਨਾਂ ਨੇ ਕੁਝ ਕੀਤਾ ਨਹੀਂ ਨਾ ਜੀ ਕੁਛ ਨਹੀਂ ਕੀਤਾ ਹੈਗਾ ਇਹਨੂੰ ਤਾਂ ਕਹਿੰਦੇ ਸੀ ਬਹੁਤ ਕੰਮ ਕਰੇ ਕੋਈ ਨਹੀਂ ਕੀਤਾ ਸਾਡੇ ਵਾਸਤੇ ਤਾਂ ਕੋਈ ਕੁਛ ਕੀਤਾ ਨਹੀਂ ਅੱਛਾ ਜੀ ਇਹਨਾਂ ਤੋਂ ਕੀ ਉਮੀਦ ਹੈ ਕਹਿੰਦੇ ਪਰਵੀਨ ਰਿਸ਼ੀ ਦੀ ਰਿਪੋਰਟ D5 ਚੈਨਲ ਪੰਜਾਬੀ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ ਕੀ ਹੁੰਦੀ ਹੈ ਜਮਾਬੰਦੀ ਕਿਵੇਂ ਬਣਦੀ ਹੈ ਵਸੀਅਤ ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com ਕਾਨੂੰਨ ਜਾਇਦਾਦ ਦਾ